ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਵਿੰਦਰ ਸਿੰਘ ਸੋਢੀ ਹੈ। ਮੈਂ ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਹਾਂ ਅਤੇ ਮੈਂ ਪਿਛਲੇ 4 ਸਾਲ ਤੋਂ ਡਾਕਟਰ ਅਮਿਤ ਸੂਦ ਜੀ ਨੂੰ ਜਾਣਦਾ ਹਾਂ। ਉਹਨਾਂ ਨੇ ਮੇਰੇ ਜਦੋਂ ਮੈਨੂੰ ਪ੍ਰੋਬਲਮਸ ਆਉਣੀਆਂ ਸ਼ੁਰੂ ਹੋਈਆਂ ਤਾਂ ਮੈਂ ਉਹਨਾਂ ਨੂੰ ਆਪਣੇ ਵੇਟ ਬਾਰੇ ਦੱਸਿਆ ਕਿ ਮੇਰਾ 180 ਕਿਲੋ ਭਾਰ ਹੈ, ਜਿਸ 'ਤੇ ਉਹਨਾਂ ਨੇ ਇਹ ਜਵਾਬ ਦਿੱਤਾ ਕਿ ਅਗਰ 180 ਕਿਲੋ ਭਾਰ ਨੂੰ ਹੁਣ ਅਸੀਂ ਨਾ ਦੇਖਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਈ ਦਿੱਕਤਾਂ ਦਾ ਸਾਹਮਣਾ ਮੈਨੂੰ ਕਰਨਾ ਪੈ ਸਕਦਾ ਹੈ। ਇਸ ਕਰਕੇ ਫਿਰ ਮੈਂ 4 ਸਾਲ ਬਾਅਦ ਉਹਨਾਂ ਨੂੰ ਦੁਬਾਰਾ ਮਿਲਿਆ, ਕਿਉਂਕਿ ਉਹਨਾਂ ਦੀ ਕੌਂਸਲਿੰਗ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੁੰਦੀ ਰਹਿੰਦੀ ਹੈ। ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਕੋਈ ਡਿਸੀਜ਼ਨ ਲਓ ਜਿਸ ਨਾਲ ਤੁਹਾਡੀ ਲਾਈਫ ਅੱਛੀ ਹੋ ਜਾਏ। ਅਤੇ ਮੈਂ ਆਪਣੀ ਵਾਈਫ ਨਾਲ ਡਿਸਕਸ ਕੀਤਾ ਅਤੇ ਮੈਂ ਉਹਨਾਂ ਨੂੰ ਮਿਲਿਆ ਅਤੇ ਮੇਰਾ ਭਾਰ 180 ਕਿਲੋ ਸੀਗਾ, ਜਦਕਿ ਮੇਰੇ ਲਈ ਬੈਠਣਾ ਉੱਠਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਗਿਆ ਸੀ ਅਤੇ ਮੈਂ ਚੰਗੀ ਤਰ੍ਹਾਂ ਸੌਂ ਵੀ ਨਹੀਂ ਸੀ ਪਾਉਂਦਾ ਅਤੇ ਨਾ ਮੈਂ ਸੈਰ ਕਰ ਪਾਉਂਦਾ ਸੀਗਾ, ਜਿਸ ਨਾਲ ਮੇਰਾ ਵਜ਼ਨ ਜਿਹੜਾ ਦਿਨੋਂ ਦਿਨ ਵੱਧ ਰਿਹਾ ਸੀਗਾ। ਇਸ ਕਰਕੇ ਮੈਂ ਆਪਣੀ ਵਾਈਫ ਨਾਲ ਡਿਸੀਜ਼ਨ ਲਿਆ ਅਤੇ ਅਸੀਂ ਅਮਿਤ ਸੂਦ ਜੀ ਨੂੰ ਮਿਲੇ, ਮੋਗੇ ਦੇ ਵਿੱਚ ਮਿਲੇ। ਔਰ ਮੋਗੇ ਦੇ ਵਿੱਚ ਆਉਣ ਤੋਂ ਬਾਅਦ ਉਹਨਾਂ ਨੇ ਮੇਰੇ ਟੈਸਟ ਕਰਵਾਏ ਅਤੇ ਫਿਰ ਉਸ ਤੋਂ ਬਾਅਦ ਮੈਨੂੰ ਸਰਜਰੀ ਦਾ ਟਾਈਮ ਦਿੱਤਾ ਅਤੇ ਮੇਰੀ ਬਹੁਤ ਅੱਛੀ ਤਰੀਕੇ ਨਾਲ ਸਰਜਰੀ ਹੋਈ ਹੈ। ਔਰ ਜਿਸ ਦਿਨ ਮੈਂ ਆਉਣਾ ਸੀਗਾ ਸਰਜਰੀ ਵਾਸਤੇ ਅਤੇ ਮੇਰੇ ਫਰੈਂਡਸ ਅਤੇ ਮੇਰੇ ਰਿਲੇਟਿਵਸ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਅੰਮ੍ਰਿਤਸਰ ਵਰਗਾ ਐਡਾ ਵੱਡਾ ਸ਼ਹਿਰ ਹੈ ਅਤੇ ਤੂੰ ਇੱਕ ਮੋਗੇ ਦੇ ਕੋਲ ਜਾ ਕੇ ਤੂੰ ਉੱਥੇ ਸਰਜਰੀ ਕਰਵਾਏਗਾ ਮੋਗੇ 'ਚ ਜਾ ਕੇ, ਅਤੇ ਕੀ ਇਹ ਸਹੀ ਹੈ? ਬਟ ਮੇਰਾ ਡਿਸੀਜ਼ਨ ਇੱਕੋ ਹੀ ਰਿਹਾ ਸੀਗਾ ਕਿ ਮੈਨੂੰ ਵਿਸ਼ਵਾਸ ਸੀਗਾ ਕਿ ਡਾਕਟਰ ਅਮਿਤ ਸੂਦ ਜੀ ਕੋਲ ਜਾਵਾਂਗਾ ਅਤੇ ਮੈਨੂੰ ਜ਼ਰੂਰ ਫਰਕ ਪਏਗਾ ਔਰ ਮੇਰਾ ਜਿਹੜੀ ਲਾਈਫ ਆ ਉਹ ਬਿਲਕੁਲ ਅੱਛੀ ਹੋਏਗੀ ਔਰ ਬੈਟਰ ਹੋਏਗੀ ਅੱਗੇ ਨਾਲੋਂ। ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਅਤੇ ਹੋਰ ਵੀ ਕਈ ਬਟਾਲਾ ਗੁਰਦਾਸਪੁਰ ਵਾਲਿਆਂ ਨੂੰ ਇਹੋ ਸੁਜੈਸਟ ਕਰਾਂਗਾ ਕਿ ਡਾਕਟਰ ਅਮਿਤ ਸਿੰਘ ਜੀ ਨੂੰ ਆ ਕੇ ਮਿਲੋ। ਇਹ ਨਾ ਸੋਚੋ ਕਿ ਮੋਗਾ ਇੱਕ ਛੋਟਾ ਜਿਹਾ ਸ਼ਹਿਰ ਹੈ, ਕਿਉਂਕਿ ਇਸ ਜੇ ਮੋਗਾ ਛੋਟਾ ਜਿਹਾ ਸ਼ਹਿਰ ਹੈ ਬਟ ਅੰਮ੍ਰਿਤਸਰ ਨਾਲੋਂ ਜ਼ਿਆਦਾ ਇਕੁਇਪਮੈਂਟ ਔਰ ਅੱਛੀ ਫੈਸਿਲਿਟੀਜ਼ ਜਿਹੜੀਆਂ ਮੈਂ ਮੋਗੇ ਸ਼ਹਿਰ ਦੇ ਵਿੱਚ ਦੇਖੀਆਂ ਨੇ। ਔਰ ਇਹਨਾਂ ਦੇ ਕੋਆਪਰੇਟਿਵ ਸਟਾਫ ਹੈ ਸਾਰਾ, ਔਰ ਇਹਨਾਂ ਨੇ ਮੇਰੇ ਨਾਲ ਬਹੁਤ ਅੱਛਾ ਕੋਆਪਰੇਟ ਕੀਤਾ ਔਰ ਬਿਲਕੁਲ ਪਰਿਵਾਰ ਵਾਲਾ ਹਿਸਾਬ ਹੈ। ਕੋਈ ਇਹਦੇ ਇੱਥੇ ਆ ਕੇ ਮੈਨੂੰ ਇਸ ਤਰ੍ਹਾਂ ਨਹੀਂ ਲੱਗਾ ਕਿ ਮੈਂ ਹੋਸਪਿਟਲ ਦਾਖਲ ਹੋਇਆ, ਮੈਨੂੰ ਬਿਲਕੁਲ ਕੋਆਪਰੇਟਿਵ ਸਟਾਫ ਮਿਲਿਆ, ਅੱਛੀ ਫੈਸਿਲਿਟੀ ਮਿਲੀ ਹੈ, 5-star ਫੈਸਿਲਿਟੀ ਮਿਲੀ ਹੈ। ਤੁਸੀਂ ਬੇਫਿਕਰ ਹੋ ਕੇ ਆਓ ਅਤੇ ਆਪਣਾ ਜੀਵਨ ਸਫਲਾ ਕਰੋ।